इच्छा का पिछे मुड़ते पानी बीत के मारी एक किलकारी ठोकरा बाज नमन जल मिलती दुखा बाज न जारी ठोकरा बाज नमन जल मिलती दुखा बाज न जारी। अपा इस वास्ते कई बारी नाम जपते हैं कि साडी जिंदगी में कोई मुश्किल आ रही है। माइया सौखनी साहब का पाठ बहुत करते हैं पर मनोरथ यह होता है कि साढ़े परिवार के किसी जीव को कोई दुख ना आ जाए, घर में किसी चीज़ की कमी ना आ जाए, साड़ी जिंदगी में कोई मुश्किल ना आए, दुखों को डर के असी नाम जपते हैं। जदों के ये साडा निशाना करता है जिन्हों ने बाणी लिखी कि उन्होंने बाणी में जपिया ने मुश्किल उन्होंने भी आई तो पदार्थों की कमी उन्होंने भी आई। उस आनंदपुर साहब के बिच दसवें पातशाह जो बैठते हैं जिते तख्त जाके बैठते गोवा लगता उस समय की कीमत 2.5 लाख रुपये जाने गात्रे की कृपान पाते हैं तो 1.25 लाख की कीमत दी है। जिस चौंकी से बैठ के इनान करते हो भी 1.25 लाख की पंज कला शास्त्र वह भी 1.25 लाख का है, प्रसादी हाथी चौल करता वह भी 1.25 लाख का है। भाव दुनिया तो एक महंगी चीज़ महाराज के जागरण रौलती फिर रही है। एड्डी वड्डी बादशाही है, एड्डा परमात्मा ने यह मान सम्मान बख्शिया हुआ है। जिस वेले आनंदपुर साहब दसते हैं जिहड़ी कलगी शीश ते सजाते हैं उहदे विच जिहड़े हीरे जड़े हैं उहदी दुनिया का कोई बंदा भी कीमत नहीं पा सकता, इन्नी महंगी कलगी। उस आनंदपुर साहब के बिच महाराज ते इहो जिहा समा आ गया जो 8 महीने का घेरा पिया, बाहरों कोई रास्ता बस्त अंदर जा नहीं रही, अंदर जो लंगर भंडारा सी रास्ता बस्ता सी खाण वाले पदार्थ भी मुक गए। 8 महीनों के बच्चे योजा दिन आ गए जो कई कई दिन भुखे रहना पैदा, तो सिखा ने रुखा के सत उबाल उबाल के पीते, रुखा दड़ा उबाल उबाल के खादियाँ, रुखा के पत्ते भू के पूरा साग बना के खाधा। दसवें पातशाह कि सुखमी साहब ना करते हो आखो सतना आम जी, पाठ करो सिमरन जरूर करो पर भाने में आने वास्ते परमात्मा के भाने तो बाहर जाने वास्ते पाठ ना करो, आखो सतनाम सी। हुक्मर जाई चलना नानक लिखिया नाल, परमात्मा की विजा बच्चे हुक्म वो दुख दे देवे सुख दे देवे, माण होवे अपमान होवे मीरी होवे गरीबी होवे वो चंगी लगे। अज सानू ये गरीबियां मुसीबतां क्यों नहीं चंगियां लगदियां, साडा जो अंदर है वो प्यारा वाला नहीं बनिया, साडा जो अंदर वो हंकार तो रहित नहीं होया। जिन्ना चिर साडे अंदर मेरी मेरी है अपनी होंद है उन्ना चिर असीं ना तो आप सुखी हो सकते हैं, ना बोल बोल के किसी नूं सुखी कर सकेंगे, ना कि हत्थी सेवा करके दूसरे नूं सुख दे सकते। सब तो पहला जिहड़ी कहानी शुरू हुंदी है खुदी मिट्टी तो सुख पे मन तन पे अरोग नानक दृष्टि आया उस तत् करने जोग। जिस परमात्मा की सारी दुनिया उस्तुत करती है महिमा करती इंदे निगाह में आ जाता है वो दृष्टि में आ जाता है कदों खुदी मिट्टी का सुख पै जो तो खुदी मिट गई होमें मिट गई उदों इंसान सुखी होता। मन तन पे रोग मन भी रोग हो गया तन भी रोग हो गया, तो कहानी इतों शुरू होती है नानक हुक्मै जे पुजै तां होमै कहिआ जोइ। परमात्मा के भाणे विच आउण वास्ते बंदगी करनी दसवाले हो दिन कीती जो किश करना सो कर रहिया। जिस दिन सानू समझ पएगी कि सारियां बातां ये सारे कौतक परमेश्वर दे हन, ये रचना वाहिगुरु की है, तो जो वाहिगुरु करता वो ठीक हुंदा है,
ना तो मूर्ख ना तो सियाना, बरते सब किश तेरा पाना। परमात्मा की जो कृपा हुंदी है ते इंसान परमात्मा की रजा विच राजी होने लग जाता है। सब तो वड्डी दात गुरु ग्रंथ साहब ने दसी है कि इंसान परमात्मा की रजा विच राजी हो जाता है। बरते सब किश तेरा पाना, महाराज के वचन हैं कि जदों इस जीव की अख खुल जाती है इनू परमात्मा के किए हुए जोज चंगे लगते हैं। कुदरत कवन कहा भी चार वारिया न जावा एक बार, जो तुत पावे साई भली कार, तू सदा सलामत निरंकार। विचार चलती सी कि साडा जिहड़ा अंदर है प्रेम विच भिज्जा नहीं, इस आशा का सहारा है। उस जीव ने रोण लग पाया, लोगों ने दास किया चुप कराया कि तू चुप कर दिया, तेरे पिता ने भी लंघ लेने, तू जिहड़ा घटाउणा कहे उ ले लेने, जिहड़े कोल सी उह भी सुन दित्ते, कोई चंगा ही ना करे, किसी को कोई नहीं आखिया मैंने कुछ लेके गए। मेला भी उही है, घटाउणे भी उही है, पहला सब कुछ चंगा लगता से, हुण पिता कोल नहीं तो कोई भी चंगा नहीं लगता। आखो सतनाम श्री मैनू परम पुरख को दासा देखने आयो जगत तमाशा। जगत एक तमाशा है, जगत एक मेला है। गुरु साडा पिता, असीं उहदे बच्चे हाँ। जो दसवें पातशाह की उंगल पकड़ के दुनिया में विचरांगे तो सानूं हर चीज़ चंगी लगेगी, हर चीज़ चंगी लगेगी, प्यारी लगेगी, तो असीं उहनां दी चाल धूड़ी हो के रहांगे। जदों गुरु का ज्ञान विसर जाता है, गुरु की याद विसर जाती है, तो दुनिया में कुछ भी चंगा नहीं लगता। जिवें बच्चे लोग घटाने लैके देंगे तो चंगे नहीं लगते। किसी बंदे का 1 लाख रुपया गुम गया, जिस वे 1 लाख रुपया गुमया उन्हें रौला पाया कि मेरे पैसे कितने पहुँच गए। तो वो नाल ने हमदर्दी दिखाई, किसी ने कहा हम तू दिल ना छी, 300 रुपया मैं दे दिंदा, किसी ने कहा 200 रुपया मैं दे देवगा, किसी ने कहा 300 रुपया मैं दिता, तू दिल ना छी। उन्हें हाथ जोड़ दिते, भरावो तुहाडे 200-300 दे नाल मेरा 1 लाख रुपया पूरा नहीं होना, तुसीं खेचल ना करो। की होया, जिहड़ा साडा दिल है उहदे विचों परमात्मा का प्यार पासे हो गया, साडी प्रीत टुट गई। दुनिया सानूं तो कोई कुछ दिंदा, कोई कुछ दिंदा है, सानूं कुछ भी चंगा क्यों नहीं लगता, क्योंकि असीं उह परमात्मा की प्रीत गवा बैठे हाँ, परमात्मा का प्यार वसा बैठे हाँ, इहदे करके सानूं कुछ भी चंगा नहीं लगता। गुरु नानक देव महाराज जी की विचारधारा देखो, कि वह कहते असंख मूर्ख अंध कोर, असंख चोर हराम कोर, असंख अमर कर जाहे जोर, असंख गालवड हत्या कमाहे, असंख पापी पाप कर जाहे, असंख ब्यार टूटे फिराहे, असंख मलेश मल पख काहे, असंख निंदक सिर करह भार, नानक नीत कह विचार, वारिया न जावा एक बार, जो कित पावे साई भली कार, तू सदा सलामत निरंकार। गुरु नानक देव ने यह नहीं कहा कि जोड़े मूर्ख वा वो मेरे सामने ना आन, मैं उन्होंने लायक नहीं करता। महाराज कहते ये भी परमात्मा की कार है, ना को मूर्ख ना को सियाणा, बाते सब कुछ तेरा पाना। दसवें पातशाह ने सानू इस सिद्धांत बख्शिश किया है कि सारे के विच परमात्मा की जोत है, कोई भी परमात्मा के हुक्म तो बाहर नहीं। आप महाराज का एक कवित गा के पढ़ा, उस तो उपरंत महापुरश आ चुके हैं, वो थानू साहबजाद शहीदी साके शहीदी प्रसंग सुनाऊंगे। मैं इस करके नहीं शहीदियों के प्रसंग शुरू किए, क्योंकि प्रसंग लंबे हैं, वो फिर थोड़े समय में पूरे नहीं होंगे। ये विचारधारा इतों शुरू की सी कि ये पिछे कहानी की है। पहला अंदर प्यार पैदा होता है, प्यार वाला इंसान दूसरों वास्ते कुछ कर सकता है, जिन्ना चर साडा हिरदा निरंतर नहीं हुंदा, दूसरों के प्रति साडे अंदर हमदर्दी नहीं पैदा हुंदी, उन्ना चर असी देश वास्ते कौम वास्ते समाज वास्ते कुछ भी नहीं कर सकते। गुरबाणी का सिद्धांत है, आप सवारे मैं मिल है, मैं मिलिया सुख होए, प्रीता जे तुम मेरा होए रहे, सब जग तेरा होए। कल की तरपाशाह कहते पयो मंगिया सन्यासी को जोगी पयो
मानुष की जात सब एक पहचान तू करता करीम सोई राज कर रहीम कोई दूसरों ना भेद कोई कूल ब्रह्म मान तो एक ही की सेव सभी को देव एक एक ही स्वरूप सब एक जोत जान लो जिन्हां दे ध्यान विच गल आई कि सब है ब्रह्म ब्रह्म है पसरिया सारे पासे परमात्मा ही पसरिया होया है उन्हां दी रचना तो ही बोल उतरे सब गोविंद है सब गोविंद है गोविंद बिन नहीं कोई सब गोविंद है सब गोविंद है गोविंद बिन नहीं कोई सब गोविंद है सब गोविंद है गोविंद बिन नहीं कोई सब गोविंद है सब गोविंद है गोविंद बिन नहीं कोई सब गोविंद है सब गोविंद है गोविंद बिन नहीं कोई सब गोविंद है सब गोविंद है गोविंद बिन नहीं कोई सब गोविंद है सब गोविंद है गोविंद बिन नहीं कोई सब गोविंद है सब गोविंद है गोविंद बिन नहीं कोई मेरे तेर छड़ के दी मौजा लाणी रब दे बंदे आनू रब जानिए मेरे तेर छड़ के दी मौजा रब दिया बंदू रब जानिए मेर तेर छट के जी मौजा माणिए रब दिया बंदू रब जानिए मेर तेर छट के जी मौजा माणिए रब दिया बंदू रब जानिए मेरा तेरा छोटिए भाई खोइए सब की दूर घट घट ब्रह्म पसारिया भाई पिख है सुने हजूर इनिक सेवा प्रवान कर लिया भुलना चुका माफ कर लिया गुरु महाराज की मेहर कर सानू अमृत वेल का जागना नितने बंदगी की दात बख्शिश कर हूँ सत्कार योग सत बाबा दलजीत सिंह नानक सर वाले जिन्हों से बाबा गुरिंदर सिंह महाराज की बड़ी कृपा है सो काफ़ी समा दास उन्होंने नाल गुजरे हैं 1998 महासंपट पाठा के समय उन्होंने दर्शन हुए संगत हुई भुला चुका की खिमा करते हुए फतेह बुलाओ वाहेगुरु जी का खालसा वाहेगुरु जी की फतेह बड़े बड़े भागों वाले जो कि अपने जन्म जीवन दिया घड़िया सफलियां कर लिया हो सतगुरु महाराज जी के चरणों में जुड़ करके बैठन का सुभाग प्राप्त होया है जो कि सरबत संगतां वालों महान कीर्तन दरबार की रुकता हुई बहुत ही साढ़े सत्कारयोग सिंह साहिबान जसपाल सिंह जी आप संगतां दे नाल गुरु शब्द की सांझ पा के गए उन्हां दा बहुत बहुत धन्नवाद गुरद्वारा प्रबंधक कमेटी वालों समूह नगर दी संगतां वालों असीं सिंह साहिब जी का धन्यवाद करते हाँ जिन्हां ने आपने कीती समय दे विचों टाइम कढ़दे होया गुरु महाराज के चरणों में हाजरी भरी आप संगतां नूं इतिहास सम्मान कराया सो मैं बेनती करा संगत नूं कि गुरु महाराज की हजूरी में सज्जन की कृपालता करो
Bhagavan ko prabhu
बोलन तेरा खो प्रभु नानक दे कर हथ जो प्रेम खिलन का चाओ सिर तर तली गली मेरी आवो पहला मरण कबूल कर जीवन की सड आस पहला मरण कबूल कर जीवन की सड आस होए सबन की ऋण का हेन का तो आओ हमारे पास दुर्गते धर्म का जदों सहारा कोई नहीं सी Thank you.
Thank you.
जबर तखत शतर दे मालिक सतगुरु गुरु ग्रंथ साहिब सच्चे पातशाह महाराज जी दी पावन पवित्र हजूरी विच जुड़ बैठी साध संगत जीओ, जिवें कि आप सब संगतां नूं पता ही है कि सतगुरु जी की अपार कृपा, सतगुरु जी की अपार बख्शिश, रहमत का सदका समूह नगर की संगत, इलाके की संगत ने रल मिल के गुरुद्वारा प्रबंधक कमेटी ने महान उपराला किया है, नौजवान वीरां ने उपराला किया है, जो कि धन धन गुरु गोबिंद सिंह महाराज सच्चे पातशाह जी के छोटे साहबजादे अते माता गुजर कौर जी की महान शहादत नूं मुख रखदिया होया, महान कुरबानी नूं मुख रखदिया होया, ये जो महान गुरमत समागम अज उन्हां दी याद विच उन्हां दे प्यार विच आप सारिया संगतां दे सहयोग दे नाल गुरद्वारा साहिब विखे करवाए जा रहे ने। जिन्हां समागमां विच मेरे तो पहला भाई साहब भाई सुपाल सिंह जी होणा ने आप दियां नूं हर दियां कथा कहाणियां गुरमीत सुणाईयां, सतगुरु सच्चे पातशाह दे दर घर की सिफत गुरु घर दियां विचारां आप जी नूं सरवण करा के निहाल कीता है। सो आओ, समा बड़ा सीमित है, सीमित समय में मैं एक दो बेनतियां शहीदी समागम दियां आप जी नाल सांझ पाउणियां ने। सतगुरु सच्चे पातशाह कृपा करन जिन्नी भी संगत आप जी दूरों नेड़े हो चल करके साहिब श्री गुरु ग्रंथ साहिब महाराज जगदी जोत नाम बाणी के मोहे गुरदा गद्दी ते विराजमान चबर तखत शतर दे मालिक सतगुरु गुरु ग्रंथ साहिब सच्चे पातशाह महाराज जीआं दे चरणां विच जुड़ बैठे हो। आओ सब तो पहला धन गुरु गोबिंद सिंह जी महाराज कलगीधर पातशाह पुत्रां दे दानी सरबंसदानी सतगुरु गुरु गोबिंद सिंह महाराज जीआं दी बख्शी हुई फतेह एक बारी सारी संगत रसना ते लिया करके रसना पवित्र करो। धन गुरु गोबिंद सिंह साहिब दे बाबलीए पीर दुनिया ते बड़े होए पैदा, यह धरती ते बड़े औलीए पीर पैगंबर अज तक आए हैं, औलीए पीर दुनिया ते बड़े होए पैदा, वह लिस्ट वेखी है वड्डियां दानियां दी, यह दुनिया के दानी भी बड़े होए ते कहते ने किसे ने माया दान की, किसे ने जमीन दान की, किसे ने धन दौलत दान की, कहिंदा औलीए पीर दुनिया ते बड़े होए पैदा, लिस्ट वेखी है वड्डियां दानियां दी, बाजा वालिया जदों तेरा जिक्र आवे हथ मुक जांदी कुरबानियां दी। पर जो गुरु गोबिंद सिंह साहिब ने कुरबान कीता, जो गुरु गोबिंद सिंह ने दान कीता, अज तक कोई पीर पैगंबर ए दान नहीं कर सकिया, यह परोपकार नहीं कर सकिया जो गुरु कलगीधर पातशाह ने कीता। जुलम राज जद हद तों वधिया, ध्यान दिओ, मैं उधर अगे भी बेनती की है लंगर विच सिंघां नूं भी हलवाइयां नूं भी बेनती करदा कि साडा प्रयोजन केवल पदार्थ छकना नहीं है, तुसी बना रहे हैं सब ने छकने हैं, पर मेन प्रयोजन अज उन्हां शहीदां नूं याद करना। ਤੇ ਤੁਹਾਡੀਆਂ ਜੇ ਆਵਾਜ਼ਾਂ ਭਾਜੀ ਮੇਰੀ ਗੱਲ ਸੁਣਿਓ ਭਾਜੀ ਭਾਈ, ਥੋੜੀ ਜਿਹੀ ਇਕਾਗਰਤਾ ਬਣਾ ਕੇ ਜਿਹੜਾ ਕੋਈ ਕੰਮ ਕਰਨਾ ਇਸ਼ਾਰੇ ਨਾਲ ਆਵਾਜ਼ ਮਾਰ ਲਓ, ਤਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਾਬਤ ਕਿਸੇ ਵਿਦਵਾਨ ਨੇ ਲਿਖਿਆ ਹੈ, ਉਹ ਕਹਿੰਦਾ ਬਾਜਾਂ ਵਾਲਿਆ ਜਦੋਂ ਤੇਰਾ ਜ਼ਿਕਰ ਆਵੇ ਹੱਥ ਮੁੱਕ ਜਾਂਦੀ ਕੁਰਬਾਨੀ ਆਉਂਦੀ।
ਹਾਥੀ ਮੁੱਕ ਜਾਂਦੀ ਹੈ। ਕਹਿੰਦੇ ਜ਼ੁਲਮ ਰਾਜ ਜਦ ਹੱਦ ਤੋਂ ਵਧਿਆ, ਪਾਪਾਂ ਦਾ ਫਿਰ ਢੇਰ ਸੀ ਚੜਿਆ, ਸਦੀਆਂ ਤੋਂ ਗੱਲ ਪਈ ਗੁਲਾਮੀ, ਕੋਈ ਨਾ ਇਸ ਦੇ ਮੂਹੜੇ ਅੜਿਆ। ਉਹ ਬਾਜਾਂ ਵਾਲੇ ਗੁਰੂ ਗੋਬਿੰਦ ਨੇ ਹੱਥ ਇਹਨਾਂ ਦੇ ਸਿਰ ਤੇ ਧਰਿਆ, ਪਹਿਲਾਂ ਗੁਰਾਂ ਨੇ ਪਿਤਾ ਵਾਰ ਕੇ ਪੁੱਤਰਾਂ ਨੂੰ ਫਿਰ ਮੂਹਰੇ ਧਰਿਆ, ਤੇ ਫਿਰ ਕੀ ਕਹਿੰਦਾ, ਸਾਰਾ ਗੁਰਾਂ ਪਰਿਵਾਰ ਵਾਰ ਕੇ, ਸਾਰਾ ਗੁਰਾਂ ਪਰਿਵਾਰ ਵਾਰ ਕੇ ਫਿਰ ਵੀ ਰੱਬ ਦਾ ਸ਼ੁਕਰ ਹੈ ਕਰਿਆ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚਰਨਾਂ ਚ ਕਿ ਸਾਹਿਬਜ਼ਾਦਿਆਂ ਦੀ ਮਹਾਨ ਕੁਰਬਾਨੀ, ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਨੂੰ ਆਪਾਂ ਸਾਰੇ ਅੱਜ ਨਮਸਕਾਰ ਕਰਨ ਵਾਸਤੇ ਆਏ ਆ। ਅੱਜ ਕੱਲਾ ਆਪਣੇ ਨਗਰ ਚ ਨਹੀਂ, ਕੱਲਾ ਪੰਜਾਬ ਚ ਨਹੀਂ, ਜਿੱਥੇ ਵੀ ਗੁਰੂ ਨਾਨਕ ਦਾ ਸਿੱਖ ਵੱਸਦਾ, ਅੱਜ ਬੱਚੇ ਬੱਚੇ ਦੇ ਮੁੱਖ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਦਾਸਤਾਨ ਹੈ। ਅੱਜ ਮਾਵਾਂ, ਕਈ ਮਾਵਾਂ ਆਪਣੇ ਪੁੱਤਾਂ ਚੋਂ ਸਾਹਿਬਜ਼ਾਦਿਆਂ ਨੂੰ ਵੇਖ ਕੇ ਕਹਿੰਦੀਆਂ, ਪੁੱਤਰ ਤੇਰੇ ਵਰਗੀ ਉਮਰ ਸੀ ਗੁਰੂ ਗੋਬਿੰਦ ਸਿੰਘ ਦੇ ਲਾਲਾ। ਕਈ ਬੀਬੀਆਂ ਰੁੰਦੀਆਂ ਵੇਖੀਆਂ, ਕਈ ਭਾਈ ਰੁੰਦੇ ਵੇਖੇ ਗੁਰੂ ਕੇ ਲਾਲਾ ਨੂੰ ਚੇਤੇ ਕਰਕੇ, ਤੇ ਨਾਲ ਇਹ ਵੀ ਸਿਰ ਚੁਕਾਉਂਦੇ ਆ ਕਿ ਬਾਜਾਂ ਵਾਲਿਆ, ਤੂੰ ਸਾਡੇ ਤੋਂ ਆਪਣੇ ਪੁੱਤਾਂ ਦੇ ਸਿਰ ਵਾਰਤੇ ਕਰਦੇ ਆ। ਗੁਰਨਾਮ ਸ੍ਰੀ ਗੁਰੂ ਪਿਆਰਿਓ, ਮੇਰੀ ਬੇਨਤੀ ਤੇ ਆਪਾਂ ਸਾਰੇ ਸਾਹਿਬਜ਼ਾਦਿਆਂ ਦੀ ਯਾਦ ਮਨਾ ਰਹੇ ਹਾਂ, ਤੇ ਸਾਡੇ ਅੰਦਰ ਇਹ ਯਾਦ ਕਿਸ ਤਰ੍ਹਾਂ ਦੀ ਹੈ ਸੁਣੋ। ਸਾਡੇ ਅੰਦਰ ਇਸ ਯਾਦ ਦੀ ਕੀ ਭਾਵਨਾ ਹੈ? ਕੋਈ ਤਾਂ ਕਹੇਗਾ ਵੇਖੋ ਗੁਰੂ ਕੇ ਲਾਲ ਵੀ ਨੀ ਬਚੇ, ਕਹੀਏ ਤਾਂ ਕਹਿੰਦੇ ਵੇਖੋ ਗੁਰੂ ਕੇ ਸਾਹਿਬਜ਼ਾਦੇ ਵੀ ਨੀ ਬਚੇ। ਪਰ ਮਹਾਂਪੁਰਖ ਬਾਬਾ ਜੀ ਬਚਨ ਕਰਦੇ ਸੀ ਕਿ ਭਾਈ ਇਹ ਨੀ ਕਹਿਣਾ ਕਿ ਗੁਰੂ ਕੇ ਲਾਲ ਬਚੇ ਨੀ, ਇਹ ਕਹਿਣਾ ਗੁਰੂ ਨੇ ਸਾਡੇ ਤੋਂ ਆਪਣੇ ਪਰਿਵਾਰ ਮਾਰਿਆ। ਗੁਰੂ ਜੇ ਆਪਾਂ ਕਹਿੰਦੇ ਵੀ ਗੁਰੂ ਕੇ ਲਾਲ ਬਚੇ ਨੀ, ਇਹਦਾ ਮਤਲਬ ਗੁਰੂ ਬਚਾ ਨੀ ਸਕਿਆ ਉਹਨਾਂ ਨੂੰ, ਇਹਦਾ ਮਤਲਬ ਗੁਰੂ ਉਹਨਾਂ ਨੂੰ ਬਚਾ ਨੀ ਸਕਿਆ, ਤੇ ਫਿਰ ਤੂੰ ਗੁਰੂ ਨੂੰ ਕੀ ਸਮਝਣਾ? ਕੀ ਗੁਰੂ ਨੂੰ ਸਮਝਿਆ? ਇੱਕ ਇਨਸਾਨ, ਗੁਰੂ ਗੋਬਿੰਦ ਸਿੰਘ ਇਨਸਾਨ ਨਹੀਂ, ਗੁਰੂ ਗੋਬਿੰਦ ਸਿੰਘ ਭਗਵਾਨ ਸੀ। ਮਹਾਂਪੁਰਖ ਕਹਿੰਦੇ ਸੀ ਇਸ ਦ੍ਰਿਸ਼ਟੀ ਨਾਲ ਹੀ ਵੇਖਣਾ ਕਿ ਗੁਰੂ ਕੇ ਲਾਲ ਬਚੇ ਨਹੀਂ, ਇਸ ਦ੍ਰਿਸ਼ਟੀ ਨਾਲ ਵੇਖਣਾ ਕਿ ਗੁਰੂ ਗੋਬਿੰਦ ਸਿੰਘ ਨੇ ਸਾਡੇ ਤੋਂ ਪੁੱਤ ਵਾਰੇ। ਗੁਰੂ ਹੁਣ ਸਵਾਲ ਪੈਦਾ ਹੁੰਦਾ ਵੀ ਜੇ ਗੁਰੂ ਨੇ ਆਪ ਵਾਰਿਆ ਤੇ ਕੋਈ ਕਾਰਨ ਹੋਊਗਾ ਇਹਦਾ, ਕਿਉਂ ਵਾਰੇ? ਐਵੇਂ ਤੇ ਕੋਈ ਪੁੱਤ ਨਹੀਂ ਵਾਰ ਸਕਦਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹਨਾਂ ਬੱਚਿਆਂ ਨੂੰ ਵਾਰਨ ਦਾ ਕਾਰਨ ਕੀ ਸੀ? ਕਿਉਂ ਵਾਰਨਾ ਪਿਆ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਆਪਣੇ ਬੱਚਿਆਂ ਨੂੰ ਇਹ ਪੁੱਤ ਤੋਂ? ਤੇ ਸੁਣੋ ਧਿਆਨ ਨਾਲ, ਸਦੀਆਂ ਤੋਂ ਹਿੰਦੁਸਤਾਨ ਤੇ ਗੱਲ ਗੁਲਾਮੀ ਪਈ ਸੀ। ਬਾਬਾ ਈਸ਼ਰ ਸਿੰਘ ਜੀ ਨਾਨਸਾ ਵਾਲੇ ਬਚਨ ਕਰਦੇ ਸੀ, ਅਜੇ ਇਹ ਗੁਲਾਮੀ ਕਈ ਹਜ਼ਾਰ ਸਾਲ ਸਾਡੇ ਗੱਲ ਰਹਿਣੀ ਸੀ ਜੇ ਗੁਰੂ ਕਿਰਪਾ ਨਾ ਕਰਦਾ। ਖਤਨਾਮ ਸ੍ਰੀ ਗੁਰੂ ਨਾਨਕ ਜੀ ਤਾਂ ਸ਼ਾਂਤੀ ਨਾਲ ਹੀ ਰਹੇ ਆ, ਪਰ ਸੱਚ ਜਾਣਿਓ ਜਿੰਨਾ ਇਨਕਲਾਬ ਗੁਰੂ ਨਾਨਕ ਨੇ ਆਪਣੇ ਜੀਵਨ ਕਾਲ ਚ ਲਿਆਂਦਾ ਨਾ, ਸਭ ਤੋਂ ਪਹਿਲਾਂ ਇਨਕਲਾਬ ਦੀ ਨੀਂਹ ਗੁਰੂ ਨਾਨਕ ਨੇ ਰੱਖੀ ਆ। ਸਦੀਆਂ ਤੋਂ ਹਿੰਦੁਸਤਾਨ ਗੁਲਾਮ ਸੀ, ਤੇ ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ ਉਹ 200 ਬੰਦਾ ਆਣ ਕੇ ਹਿੰਦੁਸਤਾਨ ਲੁੱਟ ਕੇ ਲੈ ਜਾਂਦਾ, ਲੁੱਟ ਕੇ ਮਾਇਆ ਲੁੱਟੀ, ਸੋਨਾ ਲੁੱਟਿਆ, ਹੀਰੇ ਮੋਤੀ ਲੁੱਟੇ। ਇੱਥੇ ਬਸ ਨੀ, ਜਾਂਦੇ ਜਾਂਦੇ ਹਿੰਦੁਸਤਾਨ ਦੀਆਂ ਬਹੁ ਬੇਟੀਆਂ ਨੂੰ ਵੀ ਬੰਦੀ ਬਣਾ ਕੇ ਲੈ ਜਾਂਦੇ। ਇੱਕ ਵਾਰ ਨਹੀਂ, ਜਰਵਾਣਿਆਂ ਨੇ ਹਿੰਦੁਸਤਾਨ ਨੂੰ ਕਈ ਵਾਰ ਲੁੱਟਿਆ। ਸੁਣਿਓ ਹੁਣ, ਇਹ ਜਿਹੜੀ ਸਾਹਿਬਜ਼ਾਦਿਆਂ ਨੇ ਜੰਗ ਜਿੱਤੀ ਹੈ, ਜਿਹੜੀ ਸਾਹਿਬਜ਼ਾਦਿਆਂ ਨੇ ਇਹ ਜੰਗ ਜਿੱਤੀ ਹੈ, ਇਹਦੀ ਸ਼ੁਰੂਆਤ ਗੁਰੂ ਨਾਨਕ ਨੇ ਕੀਤੀ ਸੀ ਜਿਸ ਵੇਲੇ ਬਾਬਰ ਚੜ ਕੇ ਆਇਆ। ਤੇ ਪਿਆਰਿਓ, ਬਾਬਰ ਨੇ ਇੱਥੇ ਬੇਦੋਸ਼ੇ ਲੋਕਾਂ ਦਾ ਖੂਨ ਡੋਲਿਆ, ਇੱਥੇ ਸਤਸੰਗ ਜੀ
ਕਈ ਬੀਬੀਆਂ ਵਿਧਵਾ ਹੋ ਗਈਆਂ, ਕਈ ਬੱਚੇ ਰੋਂਦੇ ਨੇ ਜਿਨ੍ਹਾਂ ਦੀਆਂ ਮਾਵਾਂ ਮਰ ਗਈਆਂ, ਕਈ ਬੱਚੇ ਰੋਂਦੇ ਜਿਨ੍ਹਾਂ ਦੇ ਪਿਤਾ ਚੜ੍ਹਾਈ ਕਰ ਗਏ, ਮਾਂ ਬੱਤੇ ਜਰਵਾਣਿਆਂ ਨੇ, ਤੇ ਕਈ ਬੀਬੀਆਂ ਰੋਂਦੀਆਂ ਜਿਨ੍ਹਾਂ ਦੇ ਸਿਰ ਤੇ ਸੁਹਾਗ ਉੱਜੜ ਗਏ। ਇਹਨਾਂ ਦੀਆਂ ਪੈਂਦੀਆਂ ਚੀਕਾਂ ਵੇਖ ਕੇ ਗੁਰੂ ਨਾਨਕ ਅੱਗੇ ਆਇਆ, ਧੰਨ ਗੁਰੂ ਨਾਨਕ ਸਾਹਿਬ ਨੇ ਜਾ ਕੇ ਕਿਹਾ, ਬਾਬਰ ਤੂੰ ਬਾਬਰ ਨਹੀਂ, ਤੂੰ ਬਾਬਰ ਨਹੀਂ, ਤੂੰ ਜਾਬਰ ਹਿੰਦੂ ਵੀਰ ਵੀ ਰੱਖਦੇ ਸੀ,
ਪਿੱਛੋਂ ਕੇਸ ਅੱਗੇ ਨੂੰ ਵਾ ਕੇ ਸਿਰ ਤੇ ਜੁੱਦਾ ਸਜਾਉਣਗੇ। ਸ੍ਰੀ ਵਾਹਿਗੁਰੂ। ਮੇਰੇ ਕਹਿਣ ਤੋਂ ਭਾਵ ਕਿ ਗੁਰੂ ਨਾਨਕ ਨੇ ਕਰਨੀ ਨਾਮੇ 'ਚ ਪਹਿਲਾਂ ਲਿਖ ਦਿੱਤਾ ਕਿ ਮੈਂ ਦਸਵੇਂ ਜਾਮੇ ਵਿੱਚ ਔਰੰਗਜ਼ੇਬ ਨਾਲ ਯੁੱਧ ਕਰਾਂਗਾ, ਤੇ ਮੁਹੰਮਦ ਸਾਹਿਬ ਨੇ ਹਜ਼ਾਰਾਂ ਸਾਲ ਪਹਿਲਾਂ ਕਹਿ ਦਿੱਤਾ ਕਿ ਇੱਕ ਪੰਥ ਐਸਾ ਅੱਲਾਹ ਤਾਲਾ ਅਕਾਲ ਪੁਰਖ ਨੇ ਚਲਾਉਣਾ ਜਿਹੜਾ ਇੱਥੋਂ ਜੁਲਮ ਦਾ ਨਾਸ ਕਰੂ ਤੇ ਮਾਣ ਕਰਿਓ ਤੁਸੀਂ ਉਸ ਪੰਥ ਦੇ ਵਾਰਸਾ ਖਤਨਾ। ਸ੍ਰੀ ਵਾਹਿਗੁਰੂ। ਇਹ ਮੁਹੰਮਦ ਸਾਹਿਬ ਮੈਂ ਕਾਲੀ ਦੀ ਉਹ ਕੈਸ਼ ਤੁਹਾਨੂੰ ਦੇ ਵੀ ਸਕਦਾ, ਪ੍ਰੂਫ ਤੌਰ ਤੇ ਸਮਝਾ ਸਕਦਾ, ਪਰ ਮੈਂ ਕੇਵਲ ਸਾਹਿਬਜ਼ਾਦੇ ਨੇ ਆਪ ਜੀ ਦੀ ਬੇਨਤੀ ਕਰਨੀ ਹੈ ਤੇ ਮੈਂ ਗੱਲ ਸ਼ੁਰੂ ਇੱਥੋਂ ਕੀਤੀ ਵੀ ਗੁਰੂ ਨਾਨਕ ਨੇ ਸੱਜੇ ਪਾਤਸ਼ਾਹ ਨੇ ਇਹ ਧਰਮ ਦੀ ਆਰੰਭਤਾ ਕੀਤੀ, ਮਾਰਿਆ ਸਿੱਧਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਤੇ ਗੁਰੂ ਨਾਨਕ ਤੋਂ ਹੀ ਜਦੋਂ ਧਰਮ ਚੱਲਿਆ ਤੇ ਗੁਰੂ ਨਾਨਕ ਨੇ ਹੀ ਜੁਲਮ ਦਾ ਡਾਕਾ ਸ਼ੁਰੂ ਕੀਤਾ। ਸ੍ਰੀ ਵਾਹਿਗੁਰੂ। ਉਹ ਮਾਨ ਕਰਿਆ ਕਰੋ, ਤੁਸੀਂ ਕਿਸੇ ਬੰਦੇ ਦਾ ਪੰਥ ਨਹੀਂ, ਤੁਸੀਂ ਕਿਸੇ ਇਨਸਾਨ ਦਾ ਚਲਾਇਆ ਪੰਥ ਨਹੀਂ, ਤੁਸੀਂ ਪੰਥ ਹੈ ਅਕਾਲ ਪੁਰਖ ਦਾ। ਤਾਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਆ ਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰੂ ਕੀ ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ। ਉਹੀ ਮੁਹੰਮਦ ਸਾਹਿਬ ਦੇ ਵਚਨ ਪੂਰੇ ਹੋਏ ਕਿ ਇੱਕ ਦੁਨੀਆਂ ਦੇ ਤਖਤ ਤੇ ਇੱਕ ਐਸੀ ਕੌਮ ਸਾਜੀ ਜਾਊਗੀ ਜਿਹਦਾ ਸੰਬੰਧ ਸਿੱਧਾ ਨਿਰੰਕਾਰ ਨਾਲ ਹੋਊਗਾ। ਗੁਲਾਮੀ ਦੀਆਂ ਜ਼ੰਜੀਰਾਂ ਕੱਟਣ ਵਾਸਤੇ ਗੁਰੂ ਨਾਨਕ ਨੇ ਮੱਥਾ ਲਾਇਆ।
ਸਿੰਘਾਂ ਦੇ ਤਖ਼ਤ ਤੇ ਇੱਕ ਐਸਾ ਪੰਥ ਚੱਲੂਗਾ, ਇੱਕ ਐਸਾ ਪੰਥ ਚੱਲੂਗਾ ਪਿਆਰਿਓ ਜਿਹੜਾ ਦੁਨੀਆਂ ਤੋਂ ਜ਼ੁਲਮ ਦਾ ਨਾਸ ਕਰੂਗਾ। ਤੇ ਉਹ ਪੰਥ ਕਿਹੜਾ ਸੀ ਜਿਹੜੇ ਤੁਸੀਂ ਬੈਠੇ ਆ? ਸ੍ਰੀ ਵਾਹਿਗੁਰੂ। ਉਹ ਮਾਣ ਕਰਿਆ ਕਰੋ, ਅਸੀਂ ਸਿੱਖ ਹਾਂ, ਮਾਣ ਕਰਿਆ ਕਰੋ। ਸਾਨੂੰ ਗੁਰੂ ਗੋਬਿੰਦ ਸਿੰਘ ਨੇ ਕਿਸੇ ਬੰਦੇ ਦਾ ਪੁਜਾਰੀ ਨਹੀਂ ਬਣਾਇਆ, ਸਾਨੂੰ ਗੁਰੂ ਗੋਬਿੰਦ ਸਿੰਘ ਨੇ ਕਿਸੇ ਇਨਸਾਨ ਦੇ ਲੜ ਨਹੀਂ ਲਾਇਆ, ਸਾਡਾ ਸਿੱਧਾ ਨਾਤਾ ਕਾਲ ਪੁਰਖ ਨਾਲ ਜੋੜਦਾ। ਆਓ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ, ਸਵਾਲ ਤਾਂ ਉੱਥੇ ਹੀ ਖਲੋਤਾ ਵੀ ਗੁਰੂ ਗੋਬਿੰਦ ਸਿੰਘ ਨੇ ਫਿਰ ਆਪਣੇ ਪੁੱਤ ਕਿਉਂ ਮਾਰੇ? ਸੁਣੋ ਧਿਆਨ ਨਾਲ, ਅੱਗੇ ਬੇਨਤੀ ਲੈ ਕੇ ਚੱਲਾਂ। ਇਹ ਜੰਗ ਸ਼ੁਰੂ ਹੋਈ ਗੁਰੂ ਨਾਨਕ ਤੋਂ ਲੈ ਕੇ ਇੱਧਰ ਬਾਬਰ ਦੀ ਗੱਦੀ ਤੇ ਔਰੰਗਜ਼ੇਬ ਬਹਿ ਗਿਆ, ਇੱਧਰ ਗੁਰੂ ਨਾਨਕ ਦੀ ਗੱਦੀ ਤੇ ਦਸਵੇਂ ਗੁਰੂ ਪਾਤਸ਼ਾਹ ਆ ਗਿਆ। ਵਾਹਿਗੁਰੂ। ਪਰ ਇਹ ਜ਼ੁਲਮ ਦੀ ਇਹ ਜ਼ੁਲਮ ਕਰਦੇ ਨੇ ਬਾਬੇ, ਜ਼ੁਲਮ ਡੱਕਦੇ ਨੇ। ਇਹ ਇਸੇ ਤਰ੍ਹਾਂ ਜੰਗ ਚੱਲਦੀ ਆਈ ਚੱਲਦੀ ਆਈ, ਸਮਾਂ ਆ ਗਿਆ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਖਤਨਾ। ਸ੍ਰੀ ਵਾਹਿਗੁਰੂ। ਮੈਂ ਗੱਲ ਉੱਥੇ ਲੈ ਕੇ ਆਉਣੀ ਹੈ ਕਿ ਤੁਸੀਂ ਆਪਣੀਆਂ ਸੁਰਤੀਆਂ ਵਿੱਚ ਅੱਜ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਕਿਹੜਾ ਸਰੂਪ ਬਣਾ ਕੇ ਜਾਇਓ? ਇਹ ਸਰੂਪ ਬਣਾ ਕੇ ਜਾਇਓ ਕਿ ਪਿਆਰਿਓ, ਧੰਨ ਜਿਗਰਾ ਗੁਰੂ ਗੋਬਿੰਦ ਸਿੰਘ ਦਾ, ਜਿਹਨੇ ਇਸ ਧਰਤੀ ਦੇ ਲੋਕਾਂ ਦੇ ਦੁੱਖ ਨਿਵਾਰਨ ਵਾਸਤੇ, ਇਹਨਾਂ ਦੀ ਗੁਲਾਮੀ ਕੱਢਣ ਵਾਸਤੇ ਆਪਣੇ ਪੁੱਤ ਵਾਰ ਦਿੱਤੇ ਆ। ਕਿਉਂ ਵਾਰਨੇ ਪਏ? ਇਹ ਕਹਿਣਾ ਮਾਣ ਨਾਲ ਮੇਰੇ ਤੋਂ ਗੁਰੂ ਨੇ ਪੁੱਤ ਵਾਰੇ, ਕੋਈ ਕਿਸੇ ਤੋਂ 10 ਰੁਪਈਏ ਵਾਰਦਾ, ਕੋਈ 500 ਦਾ ਨੋਟ ਵਾਰਦਾ, ਸਿੱਖਾ ਤੇਰੇ ਤੋਂ ਗੁਰੂ ਗੋਬਿੰਦ ਸਿੰਘ ਨੇ ਪੁੱਤਾਂ ਦੇ ਸਿਰ ਵਾਰਨੇ ਕੀਤੇ ਆ। ਖਤਨਾ ਸ੍ਰੀ ਵਾਹਿਗੁਰੂ। ਅੱਜ ਇਹ ਦੇਸ਼ ਦੇਸ਼ ਨਾ ਹੁੰਦਾ, ਅੱਜ ਇਹ ਦੇਸ਼ ਦੇਸ਼ ਨਾ ਹੁੰਦਾ ਜੇਕਰ ਗੁਰੂ ਦਸ਼ਵੇਸ਼ ਨਾ ਹੁੰਦਾ। ਇਤਿਹਾਸ ਲਿਖਦਾ, ਸੁਣੋ ਮੈਂ ਗੱਲ ਸੰਖੇਪ ਚ ਅੱਗੇ ਲੈ ਕੇ ਚੱਲਾਂ। ਇਤਿਹਾਸ ਲਿਖਦਾ ਕਹਿੰਦੇ ਕੋਈ ਵੀ ਰਾਜ ਭਾਗ ਮਿਲਦਾ ਉਹ ਪਿਛਲੇ ਤਪ ਕਰਕੇ ਮਿਲਦਾ, ਤਪ ਕਰਕੇ। ਸਾਸਕ ਜੀ ਤਪੋ ਰਾਜ, ਰਾਜੋ ਨਰਕ। ਕੋਈ ਪਿਛਲੇ ਜਨਮ ਦਾ ਤਪ ਹੁੰਦਾ ਉਹ ਤਪ ਕਰਕੇ ਰਾਜ ਮਿਲਦਾ। ਇਹਨਾਂ ਮੁਗਲਾਂ ਦਾ ਵੀ ਕੋਈ ਤਪ ਸੀ ਜਿਹਦੇ ਕਰਕੇ ਹਿੰਦੁਸਤਾਨ ਤੇ ਰਾਜ ਕਰ ਰਹੇ ਸੀ। ਤੇ ਜਿਵੇਂ ਸਿਆਣਿਆਂ ਦੀ ਕਹਾਵਤ ਹੈ, ਰਾਮ ਕੋਲੋਂ ਰਾਵਣ ਕਦੀ ਨਾ ਮਰਦਾ, ਰਾਮ ਕੋਲੋਂ ਰਾਵਣ ਕਦੀ ਨਾ ਮਰਦਾ। ਜੇ ਰਾਵਣ ਸੀਤਾ ਨਾ ਚੁੱਕਦਾ ਨਾ, ਉਹਦਾ ਤਪ ਖਿੱਚਿਆ ਗਿਆ। ਮਹਾਰਾਜ ਕਹਿੰਦੇ ਪਰ ਪਰ ਨਾਰੀ ਕੇ ਭਜੇ, ਜਿਹੜਾ ਪਰ ਨਾਰੀ ਨੂੰ ਸਾਧ ਸੰਗਤ ਦੀ ਗਮਨ ਕਰਦਾ, ਕਹਿੰਦੇ ਸਭ ਤੋਂ ਵੱਡੇ ਪੁੰਨ ਉਹਦੇ ਖਾਤੇ ਫਿਰਦਾ। ਸ੍ਰੀ ਵਾਹਿਗੁਰੂ। ਜਿਹੜਾ ਬੱਚਿਆਂ ਨੂੰ ਕਹਿੰਦਾ, ਛੋਟੇ ਬੱਚਿਆਂ ਤੇ ਜ਼ੁਲਮ ਕਰਦਾ, ਉਹਦਾ ਵੀ ਤਪ ਖਿੱਚਿਆ ਜਾਂਦਾ ਹੈ। ਸੱਚ ਜਾਣਿਓ, ਜਿਵੇਂ ਰਾਮ ਦਾ ਰਾਮ ਤੇ ਰਾਵਣ ਦਾ ਯੁੱਧ ਹੋਇਆ, ਰਾਮ ਦਾ ਬਲ ਹਾਰਿਆ, ਰਾਵਣ ਦਾ ਬਲ ਖਿੱਚਿਆ ਗਿਆ, ਰਾਵਣ ਦਾ ਬਲ ਖਿੱਚਿਆ ਗਿਆ। ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਔਰੰਗਜ਼ੇਬ ਦਾ ਬਲ ਖਿੱਚ ਲਿਆ। ਪਹਿਲਾਂ ਤਾਂ ਆਪਣੇ ਪਿਤਾ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਹੋਈ। ਜਿਸ ਵੇਲੇ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਹੋਈ, ਮੇਰੇ ਪਾਤਸ਼ਾਹ ਨੇ ਉਦੋਂ ਹੀ ਕਹਿ ਦਿੱਤਾ ਸੀ, ਸਤਿਗੁਰੂ ਕਹਿੰਦੇ ਹੁਣ ਇਹ ਜ਼ੁਲਮ ਰਾਜ ਦੀਆਂ ਜੜ੍ਹਾਂ ਪੋਲੀਆਂ ਹੋ ਗਈਆਂ, ਪੋਲੀਆਂ। ਤੇ ਪਿਆਰਿਓ, ਜਦੋਂ ਜ਼ੁਲਮ ਰਾਜ ਦੀਆਂ ਜੜ੍ਹਾਂ ਪੋਲੀਆਂ ਹੋ ਗਈਆਂ, ਤੇ ਰਹਿੰਦੀਆਂ ਜੜ੍ਹਾਂ ਕਦੋਂ ਕੱਟੀਆਂ ਗਈਆਂ? ਇਹ ਗੁਰੂ ਗੋਬਿੰਦ ਸਿੰਘ ਦੇ ਜੀਵਨ ਚੋਂ ਮੈਂ ਤੁਹਾਡੇ ਨਾਲ ਬਚਨ ਸਾਂਝ ਪਾਉਂ। ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਛੋਟੇ ਬੱਚਿਆਂ ਨੂੰ ਤਸੀਹੇ ਦਿੱਤੇ, ਕੁਰਾਨ ਸ਼ਰੀਫ ਵਿੱਚ ਵੀ ਲਿਖਿਆ, ਮੁਸਲਮਾਨ ਧਰਮ ਵਿੱਚ ਵੀ ਲਿਖਿਆ ਕਿ ਛੋਟੇ ਬੱਚਿਆਂ ਤੇ ਜ਼ੁਲਮ ਕਰਨ ਦੇ ਨਾਲ ਅੱਲਾਹ ਤਾਲਾ ਕਦੀ ਖੁਸ਼ ਨਾ ਹੋਇਆ। ਸਭ ਤੋਂ ਵੱਡਾ ਪਾਪ ਹੈ। ਤੇ ਪਿਆਰੇ, ਜਦੋਂ ਇਹ ਪਾਪ ਔਰੰਗਜ਼ੇਬ ਦੇ ਰਾਜ ਵਿੱਚ ਹੋਇਆ, ਔਰੰਗਜ਼ੇਬ ਦੀਆਂ ਜੜ੍ਹਾਂ ਪੱਟੀਆਂ ਗਈਆਂ। ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਆਜ਼ਾਦ ਕਰਨ ਵਾਸਤੇ, ਸਾਨੂੰ ਸੁੱਖਾਂ ਦੀ ਨੀਂਦ ਸੁਆਉਣ ਵਾਸਤੇ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਸਤੇ, ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਮਹਾਰਾਜ ਨੇ ਕਿਹਾ ਜੇ ਮੇਰਾ ਪਰਿਵਾਰ ਵੀ ਬਲੀਦਾਨ ਹੁੰਦਾ ਤੇ ਹੋ ਜਾਇਆ। ਮੇਰਾ ਭਾਵੇਂ ਕੰਨ ਸਾਰੇ
ਪਵਿੱਤਰ ਪਾਤਸ਼ਾਹ ਨੇ ਕਹੇ ਸੀ ਪੰਥ ਵਸੇ ਮੈਂ ਉਜੜਾ ਮਨ ਜਾਓ ਧਨੇਰਾ। ਗੁਰੂ ਗੋਬਿੰਦ ਸਿੰਘ ਉਦੋਂ ਹੀ ਕਹਿ ਸਕਦੇ ਵੀ ਮੇਰੇ ਪੋਤਰੀ ਲੱਭਦੇ ਲੱਭੋ ਖਾਸ ਦਿਓ, ਮੇਰੇ ਪੁੱਤ ਕਿੱਧਰ ਗਏ। ਇੱਕ ਵੀ ਜ਼ਿਕਰ ਆਉਂਦਾ ਵੀ ਤੁਸੀਂ ਪੁੱਤਾਂ ਦਾ ਨਾਂ ਲਿਆ ਹੋ। ਜੇ ਦੋ ਢਾਈ ਘੰਟੇ ਬਹਿ ਕੇ ਕੀਰਤਨ ਕਰ ਸਕਦੇ ਆ ਤੇ ਸਾਡੇ ਵਰਗੇ ਦਾ ਪੁੱਤ ਗਵਾ ਜੇ ਸਾਰਾ ਪਿੰਡ ਰਾਤ ਨੂੰ ਫੋਲ ਮਾਰਦੇ ਕਿੱਥੇ ਗਿਆ। ਤੇ ਗੁਰੂ ਗੋਬਿੰਦ ਸਿੰਘ ਨੇ ਇੱਕ ਵਾਰ ਦਾ ਸਿਖਰ ਰੁਕਿਆ, ਉਹ ਖਾਸ ਦਿਓ ਛੋਟੇ ਸਾਹਿਬ ਲੱਭਦੇ ਨੀ ਲੱਭੋ ਕਿੱਥੇ ਆ ਕਦਮਾ। ਪਰ ਸਤਿਗੁਰੂ ਜਾਣਦੇ ਸੀ ਉਨਕੀ ਮੰਜ਼ਿਲ ਔਰ ਹੈ, ਹਮਾਰੀ ਮੰਜ਼ਿਲ ਔਰ ਹੈ। ਸਤਿਗੁਰੂ ਸਭ ਜਾਣਦੇ ਸੀ, ਮੇਰੇ ਕੋਲ ਸਮਾਂ ਨਹੀਂ। ਆਨੰਦਪੁਰ ਰਹਿੰਦਿਆਂ ਹੋਇਆ ਹੀ ਗੁਰੂ ਜੀ ਨੇ ਕਈ ਵਾਰ ਇਹ ਦ੍ਰਿਸ਼ਟਾਂਤ ਦਿੱਤੇ ਸੀ। ਇੱਥੋਂ ਤੱਕ ਮਾਤਾ ਜੀ ਕੋ ਨੂੰ ਸੁਪਨੇ 'ਚ ਗੁਰੂ ਨੇ ਸਾਰੇ ਦ੍ਰਿਸ਼ਟਾਂਤ ਵਿਖਾ ਦਿੱਤੇ ਸੀ। ਤਾਂ ਹੀ ਮਾਤਾ ਜੀ ਕੋ ਨੇ ਪਹਿਲਾਂ ਹੀ ਬੇਨਤੀ ਕਰਤੀ, ਮਹਾਰਾਜ ਇਹ ਮੈਂ ਨਹੀਂ ਵੇਖ ਸਕਦੀ। ਤੇ ਮਾਤਾ ਜੀ ਤਾਂ ਪਹਿਲਾਂ ਹੀ ਸੱਚਖੰਡ ਨੂੰ ਚਲੀ ਗਈ ਹੈ। ਬਦਨਾਮੀ ਲਿਆਉਣੀ ਹੈ ਕਿ ਇਸ ਕੁਰਬਾਨੀ ਨੂੰ ਗੁਰੂ ਗੋਬਿੰਦ ਸਿੰਘ ਜੀ ਕਿਹੜੀ ਨਿਗਾਹ ਨਾਲ ਵੇਖਦੇ ਹੈ। ਜਿਹੜੀ ਨਿਗਾਹ ਨਾਲ ਗੁਰੂ ਗੋਬਿੰਦ ਸਿੰਘ ਨੇ ਵੇਖਿਆ, ਸਿੱਖਾਂ ਤੋਂ ਵੀ ਉਸ ਨਿਗਾਹ ਨਾਲ ਇਸ ਕੁਰਬਾਨੀ ਨੂੰ ਵੇਖਿਆ ਕਰਾਂ। ਬਦਨਾਮ ਅੱਗੇ ਇਤਿਹਾਸ ਵਿੱਚੋਂ ਪਤਾ ਲੱਗੂ ਵੀ ਗੁਰੂ ਗੋਬਿੰਦ ਸਿੰਘ ਜੀ ਚਾਰੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਆਪਣੇ ਪਰਿਵਾਰ ਦੀ, ਆਪਣੇ ਖਾਲਸੇ ਪੰਥ ਦੀ ਕੁਰਬਾਨੀ ਦੇ ਬਾਰੇ ਕੀ ਬਚਨ ਕਰਦੇ ਆ। ਆਪਣੇ ਹੁਣ ਧਿਆਨ ਨਾਲ ਪਹਿਲਾਂ ਸੁਣੋ ਕਿ ਇਹ ਕੁਰਬਾਨੀਆਂ ਹੋਈਆਂ ਕਿਵੇਂ ਆ। ਖਤਨਾ ਵੈਸੇ ਤਾਂ ਤੁਹਾਨੂੰ ਸਭ ਨੂੰ ਇਤਿਹਾਸ ਪਤਾ ਹੀ ਹੈ। ਇਹ ਇਤਿਹਾਸ ਗੁਰੂ ਦੀ ਅਮਰ ਗਾਥਾ, ਅਮਰ ਗਾਥਾ। ਜਿਹੜਾ ਇਹਨੂੰ ਸ਼ਰਧਾ ਨਾਲ ਸੁਣੇਗਾ, ਜਿਹੜਾ ਇਹਨੂੰ ਸ਼ਰਧਾ ਨਾਲ ਗਾਏਗਾ, ਜੋ ਇਹ ਕਥਾ ਸੁਣੇ ਅਰ ਗਾਏ, ਦੁੱਖ ਪਾਪ ਦਿਸ ਨਿਕਟ ਨਾ ਆਵੇ। ਇਹ ਵਾਰ ਵਾਰ ਹਰ ਸਾਲ ਤਾਂ ਸੁਣਦੇ ਆ। ਕਹਿੰਦੇ ਸ਼ਿਵ ਜੀ ਨੇ ਇੱਕ ਵਾਰੀ ਪਾਰਵਤੀ ਨੂੰ ਅਮਰ ਕਥਾ ਸੁਣਾਈ, ਪਰ ਨਹੀਂ ਸੁਣੀ ਗਈ ਉਹਦੇ ਕੋਲੋਂ। ਅਸੀਂ ਵੀ ਹਰ ਸਾਲ ਸੁਣਦੇ ਹਾਂ, ਸੁਣੀ ਸਾਤੋਂ ਵੀ ਨਹੀਂ ਜਾਂਦੀ ਹੈ। ਤੁਸੀਂ ਸੋਚੋਗੇ ਸੁਣੀ ਕਿਵੇਂ ਨਹੀਂ ਜਾਂਦੀ, ਸੁਣਨਾ ਕਿਹਨੂੰ ਕਹਿੰਦੇ ਆ। ਪਿਆਰਿਓ ਇਹ ਨਹੀਂ ਕਿ ਬੈਠੇ ਇੱਥੇ ਆ ਤੇ ਧਿਆਨ ਹਲਵਾਈਆਂ ਕੋਲ ਹੋਵੇ, ਬੈਠੇ ਇੱਥੇ ਆ ਧਿਆਨ ਘਰੇ ਹੋਵੇ। ਓਏ ਇਹ ਕਥਾ, ਇਹ ਕਥਾ ਦਾ ਪ੍ਰਯੋਜਨ ਮਿਲਣਾ ਕਿਹਨੂੰ ਹੈ, ਇਹ ਕਥਾ ਦਾ ਫਲ ਕਿਹਨੂੰ ਮਿਲਣਾ ਸਰੀਰ ਨੂੰ, ਇਹ ਮਿੱਟੀ ਦੇ ਪੁੱਤਰੇ ਨੂੰ ਫਲ ਲਾ ਕੇ ਕਰੇਗਾ ਕੀ। ਇਹ ਤਾਂ ਇੱਥੇ ਹੀ ਰਹਿਣਾ ਖਤਰਨਾ। ਇਸ ਕਥਾ ਦੇ ਨਾਲ ਨਾ ਚੱਲੀ ਉਹਨਾਂ ਚਿਰ ਅਮਰ ਗਾਥਾ ਸੁਣੀ ਸਫਲ ਨਾ ਹੋਈ ਹੈ। ਖਤਰਨਾ ਕਹਿੰਦੇ ਨੇ ਪਾਰਵਤੀ ਸੌ ਗਈ ਸੀ ਸੁਣਦੀ ਸੁਣਦੀ, ਅਸੀਂ ਵੀ ਸੁੱਤੇ ਹੀ ਪਏ ਹਾਂ, ਜੇ ਜਾਗਦੇ ਹੋਈਏ ਤਾਂ ਇੱਥੇ ਨਾ ਆਈਏ। ਜਦੋਂ ਸੁਰਤ ਸੌ, ਮਨ ਸੁਰਤ ਸੌ ਗਈ, ਬਸ ਮਨ ਭੱਜ ਗਿਆ ਘਰ ਨੂੰ। ਖਤਨਾ ਮਨ ਕਿਤੇ ਹੋਰ ਭੱਜ ਗਿਆ। ਮਹਾਰਾਜ ਕਹਿੰਦੇ ਜਾਗ, ਕੱਲ ਨੂੰ ਮੋਹ ਦੀ ਨੀਂਦ ਸੁੱਤਾ ਪਿਆ ਤੇ ਜਾਗ ਕੇ ਇਹ ਕਥਾ ਸੁਣ। ਜੇ ਜਾਗ ਕੇ ਇਹ ਕਥਾ ਸੁਣੇਗਾ ਤੇ ਤੂੰ ਵੀ ਇਹ ਅਮਰ ਗਾਥਾ ਦੇ ਨਾਲ ਨਾਲ ਤੂੰ ਵੀ ਅਮਰ ਹੋ ਜਾਏਗਾ। ਖਤਨਾ ਕਰਕੇ ਹਰ ਵਾਰੀ ਇਤਿਹਾਸ ਛੇੜੀਦਾ, ਇਸ ਕਰਕੇ ਇਹ ਅਮਰ ਗਾਥਾ ਸ਼ੁਰੂ ਕਰੀਦੀ ਆ। ਕਿਤੇ ਇਹ ਪਾਪੀ ਮਨ ਜੁੜ ਕੇ ਇਹ ਕਥਾ ਸੁਣ ਲਿਆ। ਖਤਨਾ ਜਿੰਨੇ ਸ਼ਰਧਾ ਨਾਲ ਸੁਣ ਲਈ, ਸੁਣਨ ਦਾ ਭਾਵ ਕੀ ਹੋਊਗਾ, ਤੇਰਾ ਅੰਦਰ ਨਾਲ ਚੱਲ ਪਏ ਅੰਦਰ, ਜਿਉਂ ਜਿਉਂ ਗੁਰੂ ਗੋਬਿੰਦ ਸਿੰਘ ਦਾ ਆਨੰਦਪੁਰ ਦਾ ਇਤਿਹਾਸ ਚੱਲੇ
ਵੇਖਣ ਨੂੰ ਮੈਂ ਲੱਗੂ ਵੀ ਇਹ ਵੀ ਕੀਰਤਨ ਚ ਗਿਆ। ਬੀਬੀਆਂ ਇੱਥੇ ਬੈਠੀਆਂ ਧਿਆਨ, ਇਹ ਵੇਖੀ ਜਾਣ ਵੀ ਕੌਣ ਮੱਥਾ ਟੇਕਦਾ, ਕੌਣ ਨਹੀਂ ਆਇਆ, ਉਹ ਫਲਾਣੇ ਘਰ ਵਾਲਾ ਨਹੀਂ ਆਇਆ, ਮਹਿੰਗਾ ਸੋ ਨਹੀਂ ਆਇਆ, ਉਹਨੂੰ ਨਹੀਂ ਕਿਹਾ ਹੋਊਗਾ, ਉਹ ਨਹੀਂ ਆਇਆ, ਉਹ ਤੂੰ ਕਿਹੜੀ ਆ ਗਈ ਹੈ, ਤੂੰ ਵੀ ਤਾਂ ਮਹਿੰਗੇ ਪਿੱਛੇ ਤੁਰੀ ਫਿਰਦੀ ਹੈ, ਬਦਲਾ ਸਰੀਰ ਘਰ ਮੈਂ ਭਾਵੇਂ ਇੱਥੇ ਬੈਠੇ, ਤੂੰ ਵੀ ਤੁਰਦੇ ਘਰ ਕੀ ਫਿਰ ਰਹੀ, ਲਿਆਉਣੇ ਆ ਤੂੰ ਤਾਂ ਉਹ ਵੀ ਕੰਮ ਨਾ ਕਰ ਸਕਿਆ ਇੱਥੇ। ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਸਾਰੀ
ਨਾ ਮਿਲੇ ਸਾਡੀ ਹਾਲਤ ਕੀ ਹੋ ਜਾਂਦੀ ਹੈ। ਛਿਆ ਮਹੀਨਿਆਂ ਦੇ ਭੁੱਖੇ ਸਿੰਘ ਪਰ ਅੰਦਰੋਂ ਕਿੰਨਾ ਪਿਆਸ ਸੀ ਕਿ ਸੱਚੇ ਪਾਤਸ਼ਾਹ ਸਾਡੀ ਆਖਰੀ ਸਵਾਸਾਂ ਤੱਕ ਤੇਰੇ ਚਰਨਾਂ ਨਾਲ ਨਿਭ ਜੇ ਇੱਕ ਮਿੰਟ ਰਹਿ ਲਈਆਂ ਸ਼੍ਰੀ ਵਾਹਿਗੁਰੂ।